जामा राह का पुल टुटन के कारण चक महर के लोगों को भी आ रही मुश्किल। जी सिंघा प्रेस न्यूज संचालक जस्त नावाला मल्ली बाबा चक महर और गोबिंद सिंह मान सरहाली कलां वालों मिली जानकारी मुताबिक पत्रकार जसबीर सिंह की रिपोर्ट। उन्होंने दस्सिया कि जिला तरन तारण जामा रात टोटियां नूं जांदे रस्ते च पैंदा नहर का पुल ओवरलोड ट्रालिया डिपरां ने किया ढह ढेरी। इस दे कारण चक महर के लोगों नूं भी आ रही मुश्किल। उन्होंने यह भी दस्सिया कि वड्डे वड्डे ट्राले जां डिपर बसां अते आदि होर भी वड्डे वड्डे वहीकल साडे निक्के निक्के राहां तों लंघण कारण निक्कियां निक्कियां पुलियां ओवरलोड कारण टुट रही हैं अते बिजली दी तारां भी टुट जांदियां हन अते साडे छोटे छोटे बच्चियां नूं भी इस दे कारण मुश्किल आ रही है। उन्हां इह भी दस्सिया कि साडे पिंडां नूं अते इस इलाके नूं भी इस दे कारण बहुत ज़्यादा मुश्किल आ रही है। इस संबंधी साडे हलके दे अते जिला अधिकारियां नूं साडे नगर दे आम लोकां वल्लों बेनती है कि जामा राह पुल नूं जल्दी तों जल्दी बना के इस तों आ रहियां मुश्किलां तों सानूं राहत दवाई जावे। दस रहे हन सरदार दिलबाग सिंह चक महर अते सरदार अवतार सिंह चक महर अते जथेदार रणजीत सिंह चक महर अते अजीत सिंह चक महर अते जयदीप सिंह चक महर अते अनप्रीत सिंह चक महर अते जथेदार सिंह चक महर। पत्रकार जसबीर सिंह दी रिपोर्ट वेखो वीडियो अते तस्वीरां च। इह जामा राह पुल दी वीडियो दा दूसरा भाग है। चैनल सहयोगी सज्जन सरदार सरवण सिंह फौजी समाज सेवी चोहला साहिब, सरबजीत सिंह साबी खुशी जनरल स्टोर चोहला साहिब, गोबिंद सिंह मान सरहाली कलां, सरदार कार सिंह ब्रह्मपुरा, सरदार केवल सिंह फौजी किरतोवाल। सरदार दिलबाग सिंह जी, मैं पत्रकार जसबीर सिंह, अज नहर जो जामा राह उसे पुल टुट गया वा, किन्नी कि दिक्कत आ रही इलाके में, तुम इलाके के होने के नाते दसना चाहोगे साढ़े चैनल में? जी वो पुल टुटने के नाल जामा राह इलाके में बड़ी मुश्किल आ रही है। अच्छा जी, बसा गड्डिया पिंडा चक महर तोड़ गई थी हो गए जांदियां। अच्छा जी, ये रस्ते बड़े निके आ ते गाड़ी जवाक जले जेड़े खेड़दे रहंदे आ ते ओ सड़क मुश्किल आ गया, जिवें बिजली दी तारां टुटण दा डर है। बिजली दी तारां बहुत नीवियां, ओ टुटण दा डर है। जिवें निक्की निक्की पुलियां बणियां लोकां ने अपने साधन वास्ते, ओ ही टुटण दा डर जिवें ओ पुल टुट गया। अच्छा जी, अज एक बस 11 केवी नाल लग भी गई। अच्छा, किवें हादसा होण टलिया? अच्छा, ओ बचाव हो गया? बचाव हो गया। अच्छा जी, की नाम तुहाडा भाई? अवतार सिंह जी। अवतार सिंह चक महल, अपने दसना चाहोगे ये जो पुल टुटा है, लोगों को आने जाने की दिक्कत, जो गड्डिया मोटर होर भी साधन है, ये किवें लंघ दे इलाके? बहुत मुश्किल आती है जी, ये छोटिया गड्डिया तो लंघी जाती जिमें वड्डिया बसा, वड्डे ट्रक, सिंगल सड़क वा, छोटिया छोटिया पुलिया वा, बहुत ज़्यादा मतलब इधर दिक्कत आँदी लोगों को, खज्जल खराबी बहुत ज़्यादा आ। ਤੇ ਚਾਹੀਦਾ ਵਾ ਮਤਲਬ ਮਹਿਕਮੇ ਨੂੰ, ਆਪ ਜੀ ਮਹਿਕਮੇ ਨੂੰ ਕਹਿਣਾ ਚਾਹੁੰਦੇ ਜਲਦੀ ਤੋਂ ਜਲਦੀ ਪੁਲ ਬਣਾਇਆ ਜਾਵੇ। ਹਾਂਜੀ, ਅਤੇ ਇਲਾਕੇ ਦੇ ਮੋਢ ਬਾਰ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ, ਜੋ ਇਸ ਡਿਪਾਰਟਮੈਂਟ ਨੂੰ ਕਹਿਣਾ ਚਾਹੁੰਦੇ, ਜੋ ਇਹ ਡਿਪਾਰਟਮੈਂਟ ਹੈ ਨਹਿਰਾਂ ਦਾ ਜੀ, ਕਿਉਂਕਿ ਇਹਦਾ ਇੱਕ ਦੋ ਦਿਨਾਂ ਤੱਕ ਕੋਈ ਨਾ ਕੋਈ ਹੱਲ ਨਿਕਲਣਾ ਚਾਹੀਦਾ ਵਾ, ਕੋਈ ਇਹਦੇ ਥੱਲੇ ਦੀ ਜਿਹੜਾ ਵਾ ਨਹਿਰ ਬਹੁਤ ਭਰੀ ਹੋਈ ਆ ਅਤੇ ਬੜੀ ਮੁਸ਼ਕਲ ਆ ਰਹੀ ਹੈ ਜੀ। ਆਪ ਜੀ ਕੀ ਨਾਮ ਦੱਸਿਆ ਜੀ? ਅਵਤਾਰ ਸਿੰਘ ਚੱਕ। ਅਵਤਾਰ ਸਿੰਘ ਜੀ, ਅਵਤਾਰ ਸਿੰਘ ਧੰਨਵਾਦ, ਮੈਂ ਪੱਤਰਕਾਰ ਜਸਵੀਰ ਚੱਲਦਾ ਹਾਂ, ਸਮਾਂ ਮਿਲਿਆ ਆਪ ਜੀ ਕੋ ਆਉਂਦਾ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕੀ ਨਾਮ ਤੁਹਾਡਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਸੇ ਪਿੰਡ ਦੇ ਤੁਸੀਂ? ਹਾਂਜੀ ਹਾਂਜੀ। ਇਹ ਜੋ ਮੁਸ਼ਕਲ ਆਈ ਪੁੱਲ ਦੀ, ਇਹ ਸੱਚ ਹੈ? ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ, ਬਹੁਤ ਇੱਥੇ ਬੱਚੇ ਖੇਡਦੇ ਆ, ਗੱਡੀਆਂ ਲੰਘ ਰਹੀਆਂ ਵਾ, ਨੁਕਸਾਨ ਹੁੰਦਾ ਵੀ ਡਰ ਹੈਗਾ ਜੀ। ਆਪ ਜੀ ਇਹੀ ਕਹਿਣਾ ਚਾਹੁੰਦਾ ਵੀ ਇਹ ਪ੍ਰਬੰਧ ਜਲਦੀ ਤੋਂ ਜਲਦੀ ਕੀਤਾ ਜਾਵੇ, ਤੇ ਕਿਸੇ ਦਾ ਕੋਈ ਹਾਦਸਾ ਨਾ, ਜਾਨ ਮਾਲ ਦਾ ਕੋਈ ਮੁਸ਼ਕਲ ਨਾ ਆ ਜਾਵੇ ਸਮਾਜ ਨੂੰ, ਇਹ ਇਲਾਕੇ ਨੂੰ। ਕਿੰਨਾ ਤੁਹਾਡਾ ਵੀਰ ਜੀ? ਅਜੀਤ ਸਿੰਘ ਹੈ ਜਾਨ। ਤੇ ਇਹੀ ਮੁਸ਼ਕਲ ਆ ਰਹੀ ਸਾਰੇ ਇਲਾਕੇ ਨੂੰ ਜਿਹੜੇ ਦੱਸ ਰਿਹਾ ਬਾਬੇ? ਮੁਸ਼ਕਲ ਆ ਰਹੀ ਹੈ ਜੀ, ਇਹ ਲਿੰਕ ਸੜਕ ਆ ਤੇ ਵੱਡੀ ਟ੍ਰੈਫਿਕ ਜ਼ਿਆਦੀ ਆ, ਤੇ ਬਹੁਤ ਜ਼ਿਆਦਾ ਮੁਸ਼ਕਲ ਆ। ਵੱਡੀਆਂ ਵੱਡੀਆਂ ਗੱਡੀਆਂ ਲੰਘ ਰਹੀਆਂ, ਗੱਡੀਆਂ ਵੱਡੀਆਂ ਟਰੱਕ ਲੰਘਦੇ ਆ, ਛੇਤੀ ਹੱਲ ਹੋਣਾ ਚਾਹੀਦਾ। ਅੱਛਾ, ਕਿੰਨਾ ਤੁਹਾਡਾ ਵੀਰ ਜੀ? ਜੈਦੀਪ ਸਿੰਘ। ਤੁਸੀਂ ਇਸੇ ਪਿੰਡ ਦੇ? ਜਮਰ ਦਾ ਪੁੱਲ ਲੰਘਿਆ, ਇਹ ਮੁਸ਼ਕਲ ਆਉਣੀਆਂ ਜੋ ਟੁੱਟਾ ਪੁੱਲ ਹੈ ਜਮਰ ਦਾ? ਹਾਂ, ਕਿੰਨਾ ਵੀਰ ਜੀ ਤੁਹਾਡਾ? ਅੱਛਾ, ਇਸੇ ਪਿੰਡ ਦੇ? ਮੁਸ਼ਕਲ ਆ ਰਹੀ ਜਮਰ ਦੇ ਪੁੱਲ ਤੋਂ ਟੁੱਟਣ ਕਾਰਨ, ਇਹ ਸਾਰਿਆਂ ਨੂੰ ਮੁਸ਼ਕਲ ਆ ਰਹੀ। ਤੁਸੀਂ ਬਾਬਾ ਜੀ ਸੁਣਦੇ ਜੀ? ਹਾਂਜੀ। ਜਾਮਾ ਰਾਹ ਦਾ ਪੁੱਲ ਟੁੱਟਿਆ ਜੋ, ਇਹੀ ਮੁਸ਼ਕਲ ਆ ਰਹੀ ਸਾਰੇ ਬੰਨੇ? ਬਹੁਤ ਜ਼ਿਆਦਾ ਮੁਸ਼ਕਲ ਆ ਰਹੀ, ਆਵਾਜਾਈ ਦੀ, ਟ੍ਰੈਫਿਕ ਦੀ ਮੁਸ਼ਕਲ ਆ, ਛੋਟੇ ਛੋਟੇ ਪਿੰਡਾਂ ਨੂੰ ਜਿਹੜੇ ਆਲੇ ਦੁਆਲੇ ਪਿੰਡ ਹਨ, ਪੁਲੀਆਂ ਨਿੱਕੀਆਂ ਨਿੱਕੀਆਂ ਵਾ, ਉਹ ਟੁੱਟਦੀਆਂ ਜਾਂਦੀਆਂ, ਟੁੱਟਦੀਆਂ ਜਾਂਦੀਆਂ, ਜੇ ਪੁੱਲ ਟੁੱਟ ਗਿਆ ਵੀ ਟੁੱਟਦੀਆਂ ਜਾਂਦੀਆਂ। ਹਾਂਜੀ, ਵੱਡੇ ਵੱਡੇ ਭਾਰੇ ਭਾਰੇ ਸੰਦ ਲੰਘਦੇ ਨਿੱਕੇ ਨਿੱਕੇ ਪਿੰਡਾਂ ਦੇ ਵਿੱਚ, ਬਹੁਤ ਮੁਸ਼ਕਲ ਆ ਰਹੀ। ਕਿੰਨਾ ਦੱਸਿਆ ਆਪ ਜੀ? ਪ੍ਰਗਟ ਸਿੰਘ। ਪ੍ਰਗਟ, ਅੱਛਾ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਬਾਬਾ ਜੀ ਤੁਸੀਂ ਇਸੇ ਪਿੰਡ ਦੇ ਜੀ? ਹਾਂਜੀ। ਇਹ ਜੋ ਮੁਸ਼ਕਲ ਆ ਰਹੀ ਦੱਸ ਰਹੇ ਵੀਰ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੇ ਜੋ ਇਹ ਜਾਮਾ ਰਾਹ ਵਾਲਾ ਪੁਲ ਵਾਲਾ, ਇਹਦੇ ਟੁੱਟਣ ਦੇ ਨਾਲ ਸਾਡੇ ਪਿੰਡ ਨੂੰ ਬਹੁਤ ਮੁਸ਼ਕਲ, ਬਾਕੀ ਜਾਮਾ ਰਾਹ ਆਲੇ ਦੁਆਲੇ ਜਿੰਨੇ ਪਿੰਡ ਨੂੰ ਸਾਰਿਆਂ ਨੂੰ ਮੁਸ਼ਕਲ ਆ ਰਹੀ, ਸਾਰਿਆਂ ਨੂੰ ਮੁਸ਼ਕਲ ਆ ਰਹੀ ਆ। ਇਹ ਕਿਹੜੇ ਪਿੰਡ ਜਾ ਰਿਹਾ ਜੀ ਰਸਤੇਦਾਰ ਸੜਕ ਦੇ? ਇਹਦੀ ਕੋਟ ਚੜ੍ਹਦੀਆਂ
ਕੋਰਨੂ ਚੜ੍ਹਨੀ ਆ। ਨਿੱਕਾ ਰਸਤਾ ਹੈ, ਵੱਡੀਆਂ ਗੱਡੀਆਂ ਆਉਂਦੀਆਂ ਹਨ, ਬੱਚੇ ਖੇਡਦੇ ਹੁੰਦੇ, ਕਈ ਵਾਰ ਮਾਲ ਜੰਗਲੀ ਤੁਹਾਡਾ ਬਾਹਰ ਹੁੰਦਾ, ਤਾਰਾਂ ਵੀ ਖਤਰਾ ਟੁੱਟਣ ਦਾ। ਲੰਘ ਸੜਕ ਆ, ਘਰਾਂ ਤੋਂ ਜੋ ਬੱਚੇ ਭੱਜਦੇ ਹੋ ਬਾਹਰ ਸੜਕ ਤੇ ਆਉਂਦੇ ਆ, ਕੋਈ ਹਾਦਸਾ ਹੁੰਦਾ ਜਾਂ ਹਾਦਸਾ ਹੋਣ ਦਾ ਖਤਰਾ ਹੈ। ਇਹ ਪੁਲ ਨੂੰ ਜਲਦੀ ਜਲਦੀ ਬਣਾਇਆ ਜਾਵੇ, ਇਲਾਕੇ ਨੂੰ ਰਾਹਤ ਮਿਲ ਸਕੇ। ਆਪ ਜੀ ਇਹੀ ਕਹਿਣਾ ਚਾਹੁੰਦੇ, ਜਮਾਰਾ ਇਲਾਕੇ ਨੂੰ ਸ਼ਾਂਤੀ ਮਿਲ ਸਕੇ। ਅੱਛਾ ਜੀ, ਮੈਂ ਪੱਤਰਕਾਰ ਜਸਜੀਤ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਿੰਘਾ ਟੀਮ ਅਤੇ ਜਸ ਧੁਨਾ ਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ 'ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ ਸਿੰਘਾ ਟੀ ਵੀ ਚੈਨਲ ਤੁਹਾਡਾ ਆਪਣਾ ਚੈਨਲ ਹੈ, ਇਸ ਨੂੰ ਲਾਇਕ ਕਮੈਂਟ ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 97793191462 98726 35913।